ਬੇਫਿਕਰੇ ਹੋ ਕੇ ਆਪਣੀ ਕੰਪਨੀ ਦੇ ਦਫ਼ਤਰ ਦੇ ਵਿੱਚ ਕੱਪੜੇ ਲਾ ਕੇ ਆਰਾਮ ਕਰ ਰਹੇ ਸੀ ਆ ਕਰਿੰਦੇ। ਇਹਨਾਂ ਨੂੰ ਨਹੀਂ ਸੀ ਪਤਾ ਕਿ ਕੁਝ ਹੀ ਦੇਰ 'ਚ ਇਹਨਾਂ 'ਤੇ ਲੁਟੇਰਿਆਂ ਨੇ ਧਾਵਾ ਬੋਲ ਦੇਣਾ। ਦੇਖੋ ਕਿਵੇਂ ਮੂੰਹ ਸਿਰ ਢੱਕ ਕੇ ਮੋਟਰਸਾਈਕਲ 'ਤੇ ਆਏ ਇਹ ਤਿੰਨ ਲੁਟੇਰੇ ਕਰਿੰਦਿਆਂ 'ਤੇ ਟੁੱਟ ਕੇ ਪੈ ਜਾਂਦੇ ਨੇ। ਜਿਵੇਂ ਹੀ ਕਰਿੰਦੇ ਇਹਨਾਂ ਦੇ ਹੱਥਾਂ 'ਚ ਫੜੀ ਪਿਸਤੌਲ ਦੇਖਦੇ ਨੇ, ਨਾਲ ਹੀ ਕਰਿੰਦਿਆਂ ਦੇ ਵੱਲੋਂ ਆਪਣੇ ਕੋਲ ਜਿਹੜਾ ਸਮਾਨ ਪਿਆ ਹੁੰਦਾ ਏ ਉਹ ਫੜਾ ਦਿੱਤਾ ਜਾਂਦਾ ਏ, ਕਿਉਂਕਿ ਹਰ ਕਿਸੇ ਨੂੰ ਆਪਣੀ ਜਾਨ ਕਿਸੇ ਵੀ ਚੀਜ਼ ਨਾਲੋਂ ਜ਼ਿਆਦਾ ਪਿਆਰੀ ਹੁੰਦੀ ਹੈ। ਤਾਂ ਵੱਡੀ ਖਬਰ ਹੈ, ਦਸੂਹਾ ਤੋਂ ਇਹ ਸਾਹਮਣੇ ਆ ਰਹੀ ਹੈ ਖਬਰ, ਜਿੱਥੇ ਦੇਰ ਰਾਤ 9:30 ਵਜੇ ਮੋਟਰਸਾਈਕਲ 'ਤੇ ਸਵਾਰ ਹੋ ਕੇ ਲੁਟੇਰਿਆਂ ਨੇ ਇੱਕ ਫਾਈਨਾਂਸ ਕੰਪਨੀ ਦੀ ਬ੍ਰਾਂਚ ਨੂੰ ਨਿਸ਼ਾਨਾ ਬਣਾਇਆ ਏ। ਸੀਸੀਟੀਵੀ ਵੀਡੀਓ ਦੇ ਵਿੱਚ ਦੇਖੋ ਕਿਵੇਂ ਆ ਤਿੰਨ ਲੁਟੇਰੇ, ਜਿਨ੍ਹਾਂ ਦੇ ਵਿੱਚੋਂ ਦੋ ਕੰਪਨੀ ਦੇ ਦਫ਼ਤਰ 'ਚ ਦਾਖਲ ਹੁੰਦੇ ਨੇ ਅਤੇ ਲੱਖਾਂ ਰੁਪਏ ਦੀ ਨਕਦੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਇਹ ਕਰਿੰਦਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ, ਧਮਕਾਉਂਦੇ ਨੇ, ਨਾਲ ਦੀ ਨਾਲ ਕਰਿੰਦੇ ਡਰ ਕੇ ਆਪਣੇ ਕੋਲ ਰੱਖੇ ਹੋਏ ਫੋਨ ਇਹਨਾਂ ਨੂੰ ਵਾਪਸ ਕਰ ਦਿੰਦੇ ਨੇ। ਤਾਂ ਦੇਖੋ ਮੋਬਾਈਲ ਖੋਹ ਤੋਂ ਬਾਅਦ ਇਹਨਾਂ ਨੇ 2,30,000 ਰੁਪਏ ਦੀ ਨਕਦੀ ਜਿਹੜੀ ਹੈ ਉਹ ਗੱਲੇ ਦੇ ਵਿੱਚੋਂ ਕੱਢੀ ਅਤੇ ਲੈ ਗਏ। ਦੱਸੀਏ ਕਿ ਮੁੱਢਲੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਇਹ ਕਿਹੜੇ ਲੁਟੇਰੇ ਸੀ, ਇਹਨਾਂ ਨੂੰ ਕਿਵੇਂ ਪਤਾ ਕਿ ਕਿਹੜੀ ਥਾਂ 'ਤੇ ਕਿੰਨੇ ਪੈਸੇ ਪਏ ਹੋਏ ਨੇ, ਕਿਉਂਕਿ ਸਿੱਧਾ ਆਉਂਦੇ ਨੇ, ਫੋਨ ਖੋਇਆ, ਨਾਲ ਦੀ ਨਾਲ ਇੱਕ ਕਰਿੰਦਾ ਸਿੱਧਾ ਡੈਸਕ 'ਤੇ ਬੈਠੇ ਬੰਦੇ ਨੂੰ ਪੁੱਛਦਾ ਏ ਅਤੇ ਪੈਸੇ ਕੱਢ ਕੇ ਫਰਾਰ ਹੋ ਜਾਂਦਾ ਏ। ਰਾਤ 9:30 ਵਜੇ ਦੀ ਘਟਨਾ ਦਸੂਹਾ ਟਾਕਰ ਨਜ਼ਦੀਕ ਫਿਊਜ਼ਨ ਮਾਈਕਰੋ ਫਾਈਨਾਂਸ ਕੰਪਨੀ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਾਈਕਰੋ ਫਾਈਨਾਂਸ ਕੰਪਨੀ ਨੂੰ ਨਿਸ਼ਾਨਾ ਬਣਾਇਆ ਇਹਨਾਂ ਤਿੰਨ ਲੁਟੇਰਿਆਂ ਨੇ। 2,30,000 ਰੁਪਏ ਦੀ ਨਕਦੀ ਲੁੱਟੀ ਹੈ, ਕਰਿੰਦਿਆਂ ਦੇ ਫੋਨ ਖੋ ਕੇ ਲੈ ਗਏ ਨੇ। ਕਰਿੰਦੇ ਆਰਾਮ ਦੇ ਨਾਲ ਦਫ਼ਤਰ ਦੇ ਵਿੱਚ ਬੈਠੇ ਸੀ, ਕਿਉਂਕਿ ਦਫ਼ਤਰ ਵਧਾਉਣ ਦਾ ਟਾਈਮ ਹੋ ਗਿਆ ਸੀ। ਕਰਿੰਦਿਆਂ ਨੂੰ ਪਤਾ ਵੀ ਨਹੀਂ ਸੀ ਕਿ ਉਹਨਾਂ ਦੇ ਨਾਲ ਆਹ ਕੁਝ ਹੋਣ ਵਾਲਾ ਏ, ਕਿਉਂਕਿ ਦੇਖ ਸਕਦੇ ਹੋ ਇੱਕ ਕਰਿੰਦਾ ਬਨੈਣ ਦੇ ਵਿੱਚ ਬੈਠਾ ਏ ਅਤੇ ਦੂਜਾ ਨੰਗਾ ਹੋ ਕੇ ਬੈਠਾ ਹੋਇਆ ਏ। ਹਾਲਾਂਕਿ ਉਸਨੇ ਕੈਪਰੀ ਵਗੈਰਾ ਪਾਈ ਹੈ, ਪਰ ਗਰਮੀ ਨੂੰ ਦੇਖਦੇ ਹੋਏ ਆਰਾਮ ਕਰ ਰਹੇ ਹੁੰਦੇ ਨੇ ਕਰਿੰਦੇ ਪੂਰਾ ਦਿਨ, ਕਿਉਂਕਿ ਕੰਮ ਕੀਤਾ ਫਾਈਨਾਂਸ ਕੰਪਨੀ ਦੇ ਵਿੱਚ ਕੰਮ ਕਰਦੇ ਨੇ ਤਾਂ ਕਲੈਕਸ਼ਨ ਕੀਤੀ ਸਾਰੇ ਪੈਸਿਆਂ ਦੀ, ਕਲੈਕਸ਼ਨ ਕਰਕੇ ਆਫਿਸ ਪਹੁੰਚੇ ਹੀ ਸੀ, ਆਰਾਮ ਕਰਨ ਹੀ ਲੱਗੇ ਸੀ ਕਿ ਲੁਟੇਰਿਆਂ ਨੇ ਧਾਵਾ ਬੋਲ ਦਿੱਤਾ। ਬੇਫਿਕਰੇ ਹੋ ਕੇ ਆਪਣੀ ਕੰਪਨੀ ਦੇ ਦਫ਼ਤਰ ਦੇ ਵਿੱਚ ਕੱਪੜੇ ਲਾ ਕੇ ਆਰਾਮ ਕਰ ਰਹੇ ਸੀ ਆ ਕਰਿੰਦੇ। ਇਹਨਾਂ ਨੂੰ ਨਹੀਂ ਸੀ ਪਤਾ ਕਿ ਕੁਝ ਹੀ ਦੇਰ 'ਚ ਇਹਨਾਂ 'ਤੇ ਲੁਟੇਰਿਆਂ ਨੇ ਧਾਵਾ ਬੋਲ ਦੇਣਾ। ਦੇਖੋ ਕਿਵੇਂ ਮੂੰਹ ਸਿਰ ਢੱਕ ਕੇ ਮੋਟਰਸਾਈਕਲ 'ਤੇ ਆਏ ਇਹ ਤਿੰਨ ਲੁਟੇਰੇ ਕਰਿੰਦਿਆਂ 'ਤੇ ਟੁੱਟ ਕੇ ਪੈ ਜਾਂਦੇ ਨੇ। ਜਿਵੇਂ ਹੀ ਕਰਿੰਦੇ ਇਹਨਾਂ ਦੇ ਹੱਥਾਂ 'ਚ ਫੜੀ ਪਿਸਤੌਲ ਦੇਖਦੇ ਨੇ, ਨਾਲ ਹੀ ਕਰਿੰਦਿਆਂ ਦੇ ਵੱਲੋਂ ਆਪਣੇ ਕੋਲ ਜਿਹੜਾ ਸਮਾਨ ਪਿਆ ਹੁੰਦਾ ਏ ਉਹ ਫੜਾ ਦਿੱਤਾ ਜਾਂਦਾ ਏ, ਕਿਉਂਕਿ ਹਰ ਕਿਸੇ ਨੂੰ ਆਪਣੀ ਜਾਨ ਕਿਸੇ ਵੀ ਚੀਜ਼ ਨਾਲੋਂ ਜ਼ਿਆਦਾ ਪਿਆਰੀ ਹੁੰਦੀ ਹੈ। ਤਾਂ ਵੱਡੀ ਖਬਰ ਹੈ, ਦਸੂਹਾ ਤੋਂ ਇਹ ਸਾਹਮਣੇ ਆ ਰਹੀ ਹੈ ਖਬਰ, ਜਿੱਥੇ ਦੇਰ ਰਾਤ 9:30 ਵਜੇ ਮੋਟਰਸਾਈਕਲ 'ਤੇ ਸਵਾਰ ਹੋ ਕੇ ਲੁਟੇਰਿਆਂ ਨੇ ਇੱਕ ਫਾਈਨਾਂਸ ਕੰਪਨੀ ਦੀ ਬ੍ਰਾਂਚ ਨੂੰ ਨਿਸ਼ਾਨਾ ਬਣਾਇਆ ਏ। ਸੀਸੀਟੀਵੀ ਵੀਡੀਓ ਦੇ ਵਿੱਚ ਦੇਖੋ ਕਿਵੇਂ ਆ ਤਿੰਨ ਲੁਟੇਰੇ, ਜਿਨ੍ਹਾਂ ਦੇ ਵਿੱਚੋਂ ਦੋ ਕੰਪਨੀ ਦੇ ਦਫ਼ਤਰ 'ਚ ਦਾਖਲ ਹੁੰਦੇ ਨੇ ਅਤੇ ਲੱਖਾਂ ਰੁਪਏ ਦੀ ਨਕਦੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਇਹ ਕਰਿੰਦਿਆਂ ਨੂੰ ਨਿਸ਼ਾਨਾ ਬਣਾਉਂਦੇ ਨੇ, ਧਮਕਾਉਂਦੇ ਨੇ, ਨਾਲ ਦੀ ਨਾਲ ਕਰਿੰਦੇ ਡਰ ਕੇ ਆਪਣੇ ਕੋਲ ਰੱਖੇ ਹੋਏ ਫੋਨ ਇਹਨਾਂ ਨੂੰ ਵਾਪਸ ਕਰ ਦਿੰਦੇ ਨੇ। ਤਾਂ ਦੇਖੋ ਮੋਬਾਈਲ ਖੋਹ ਤੋਂ ਬਾਅਦ ਇਹਨਾਂ ਨੇ 2,30,000 ਰੁਪਏ ਦੀ ਨਕਦੀ ਜਿਹੜੀ ਹੈ ਉਹ ਗੱਲੇ ਦੇ ਵਿੱਚੋਂ ਕੱਢੀ ਅਤੇ ਲੈ ਗਏ। ਦੱਸੀਏ ਕਿ ਮੁੱਢਲੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਇਹ ਕਿਹੜੇ ਲੁਟੇਰੇ ਸੀ,
ਇਹਨਾਂ ਨੂੰ ਕਿਵੇਂ ਪਤਾ ਕਿ ਕਿਹੜੀ ਥਾਂ ਤੇ ਕਿੰਨੇ ਪੈਸੇ ਪਏ ਹੋਏ ਨੇ, ਕਿਉਂਕਿ ਸਿੱਧਾ ਆਉਂਦੇ ਨੇ, ਫੋਨ ਖੋਇਆ ਨਾਲ ਦੀ ਨਾਲ ਇੱਕ ਕਰਿੰਦਾ ਸਿੱਧਾ ਡੈਸਕ ਤੇ ਬੈਠੇ ਬੰਦੇ ਨੂੰ ਪੁੱਛਦਾ ਏ ਅਤੇ ਪੈਸੇ ਕੱਢ ਕੇ ਫਰਾਰ ਹੋ ਜਾਂਦਾ ਏ। ਰਾਤ 9:30 ਦੀ ਘਟਨਾ ਦਸੂਹਾ ਟਾਕਰ ਨਜ਼ਦੀਕ ਫਿਊਜ਼ਨ ਮਾਈਕਰੋ ਫਾਈਨਾਂਸ ਕੰਪਨੀ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਾਈਕਰੋ ਫਾਈਨਾਂਸ ਕੰਪਨੀ ਨੂੰ ਨਿਸ਼ਾਨਾ ਬਣਾਇਆ ਇਹਨਾਂ ਤਿੰਨ ਲੁਟੇਰਿਆਂ ਨੇ। 2,30,000 ਰੁਪਏ ਦੀ ਨਕਦੀ ਲੁੱਟੀ ਹੈ, ਕਰਿੰਦਿਆਂ ਦੇ ਫੋਨ ਖੋ ਕੇ ਲੈ ਗਏ ਨੇ। ਕਰਿੰਦੇ ਆਰਾਮ ਦੇ ਨਾਲ ਦਫ਼ਤਰ ਦੇ ਵਿੱਚ ਬੈਠੇ ਸੀ ਕਿਉਂਕਿ ਦਫ਼ਤਰ ਵਧਾਉਣ ਦਾ ਟਾਈਮ ਹੋ ਗਿਆ ਸੀ। ਕਰਿੰਦਿਆਂ ਨੂੰ ਪਤਾ ਵੀ ਨਹੀਂ ਸੀ ਕਿ ਉਹਨਾਂ ਦੇ ਨਾਲ ਆਹ ਕੁਝ ਹੋਣ ਵਾਲਾ ਹੈ, ਕਿਉਂਕਿ ਦੇਖ ਸਕਦੇ ਹੋ ਇੱਕ ਕਰਿੰਦਾ ਬਨੈਣ ਦੇ ਵਿੱਚ ਬੈਠਾ ਹੈ ਅਤੇ ਦੂਜਾ ਨੰਗਾ ਹੋ ਕੇ ਬੈਠਾ ਹੋਇਆ ਹੈ। ਹਾਲਾਂਕਿ ਉਸਨੇ ਕੈਪਰੀ ਵਗੈਰਾ ਪਾਈ ਹੈ, ਪਰ ਗਰਮੀ ਨੂੰ ਦੇਖਦੇ ਹੋਏ ਆਰਾਮ ਕਰ ਰਹੇ ਹੁੰਦੇ ਨੇ ਕਰਿੰਦੇ ਪੂਰਾ ਦਿਨ, ਕਿਉਂਕਿ ਕੰਮ ਕੀਤਾ ਫਾਈਨਾਂਸ ਕੰਪਨੀ ਦੇ ਵਿੱਚ ਕੰਮ ਕਰਦੇ ਨੇ ਤਾਂ ਕਲੈਕਸ਼ਨ ਕੀਤੀ ਸਾਰੇ ਪੈਸਿਆਂ ਦੀ, ਕਲੈਕਸ਼ਨ ਕਰਕੇ ਆਫਿਸ ਪਹੁੰਚੇ ਸੀ, ਆਰਾਮ ਕਰਨ ਹੀ ਲੱਗੇ ਸੀ ਕਿ ਲੁਟੇਰਿਆਂ ਨੇ ਧਾਵਾ ਬੋਲ ਦਿੱਤਾ।